करनी है। ਇਹਦੇ ਨਾਲ ਇੱਕ ਤਰੀਕਾ ਮਿਲਕ ਦਾ ਹੈਗਾ, ਉਹਨੂੰ ਕਹਿੰਦੇ ਆਪਾਂ ਖਮੀਰ ਕਰਕੇ ਖਾਣਾ। ਉਹਨੂੰ ਸਾਊਥ ਇੰਡੀਆ ਦੀ ਭਾਸ਼ਾ 'ਚ ਗਾਂਜੀ ਕਹਿੰਦੇ ਆ, ਲੇਕਿਨ ਉਹ ਸਿਰਫ ਉਹਨਾਂ ਮਰੀਜ਼ਾਂ ਨੂੰ ਜ਼ਰੂਰਤ ਹੈ ਫਰਮੈਂਟ ਕਰਨਾ, ਜਿਹੜੀ ਕਿ ਫਰਮੈਂਟ ਹੋ ਕਰਕੇ ਖਾਣਾ। ਉਹ ਫਰਕ ਸਿਰਫ ਇੰਨਾ ਹੀ ਹੈ ਕਿ ਜਦੋਂ ਆਪਾਂ ਰਾਤ ਨੂੰ ਭਿਉਣ ਲੱਗੇ ਹਾਂ ਤਾਂ 5 ਗੁਣਾ ਪਾਣੀ ਦੀ ਬਜਾਏ 10 ਗੁਣਾ ਪਾਣੀ 'ਚ ਭਿਉਣਾ, ਉੱਦਾਂ ਹੀ 15 ਮਿੰਟ ਬਣਾਉਣਾ, ਫਿਰ ਉਸੇ ਭਾਂਡੇ ਨੂੰ ਉੱਤੋਂ ਪਤਲੇ ਕੱਪੜੇ ਨਾਲ ਢੱਕ ਕੇ, ਮਲਮਲ ਦੇ ਕੱਪੜੇ ਨਾਲ ਢੱਕ ਕੇ ਉਹਨਾਂ ਹਾਲਤਾਂ 'ਚ ਰੱਖ ਦੇਣਾ ਜਿਹਨਾਂ ਹਾਲਤਾਂ 'ਚ ਦਹੀਂ ਜੰਮਦਾ। ਉਹ 6 ਤੋਂ 8 ਘੰਟੇ ਰੱਖਾਂਗੇ ਤਾਂ ਉਹਦੀ ਫਰਮੈਂਟੇਸ਼ਨ ਹੋ ਜਾਏਗੀ। ਉਹ ਫਰਮੈਂਟੇਸ਼ਨ ਦੇ ਵਿੱਚ ਜਿਹੜੇ ਅੱਛੇ ਕੀਟਾਣੂ ਨੇ ਉਹ ਹਵਾ 'ਚੋਂ ਲੈ ਲੈਣਗੇ, ਉਹਦੇ ਨਾਲ ਉਹ ਫਰਮੈਂਟ ਹੋ ਕੇ ਰਾਤ ਨੂੰ ਆਪਾਂ ਦੁਬਾਰਾ ਗਰਮ ਨਹੀਂ ਕਰਨਾ। ਫਿਰ ਉਹਦੇ 'ਚ ਸਬਜ਼ੀ ਥੋੜ੍ਹੀ ਜਿਹੀ ਠੰਡੀ ਕਰਕੇ, ਯਾਨੀ ਕਿ ਕੋਸੀ ਜਿਹੀ ਕਰਕੇ ਸਬਜ਼ੀਆਂ ਪਾ ਸਕਦੇ ਹਾਂ, ਤੜਕਾ ਪਾ ਸਕਦੇ ਹਾਂ, ਕੁਛ ਵੀ ਘੀ ਪਾ ਸਕਦੇ ਹਾਂ, ਤਾਂ ਕੋਈ ਵੀ ਚੀਜ਼ ਪਾ ਕੇ ਆਪਾਂ ਗਾਂਜੀ ਖਾ ਸਕਦੇ ਹਾਂ। ਗਾਂਜੀ ਸਿਰਫ ਉਹਨਾਂ ਲੋਕਾਂ ਨੂੰ ਖਾਣ ਦੀ ਲੋੜ ਹੈ ਜਿਹਨਾਂ ਦੇ ਕਿ ਬਿਮਾਰੀ ਥੋੜ੍ਹੀ ਅੜਦੀ ਹੈ। ਜੇ ਬਿਮਾਰੀ ਨਹੀਂ ਅੜਦੀ ਤਾਂ ਗਾਂਜੀ ਆਪਾਂ ਨਹੀਂ ਵੀ ਖਾਵਾਂਗੇ ਤਾਂ ਵੀ ਸਰ ਜਾਏਗਾ, ਜਾਂ ਗਾਂਜੀ ਹਫ਼ਤੇ 'ਚ ਇੱਕ ਅੱਧਾ ਦਿਨ ਵੀ ਖਾ ਲਾਂਗੇ, ਕਿਉਂਕਿ ਗਾਂਜੀ ਕੀ ਹੈ, ਉਹਨਾਂ ਕੀਟਾਣੂਆਂ ਦੀ ਕਿਸਮ ਦੀ ਜਾਗ ਹੈ। ਉਹ ਜਾਗ ਸਾਡੀ ਅੰਤੜੀਆਂ ਜਿਹੜੇ ਕੀਟਾਣੂ ਅਗਰ ਘੱਟ ਜਾਂਦੇ ਕਈ ਵਾਰੀ, ਅੱਜ ਕੱਲ੍ਹ ਜਿਹੋ ਜਿਹਾ ਯੁੱਗ ਹੈ, ਆਪਾਂ ਜਿੰਨੇ ਜ਼ਹਿਰ ਖਾਂਦੇ ਹਾਂ ਤਾਂ ਸਾਡੀ ਅੰਤੜੀਆਂ ਦੇ ਅੰਦਰ ਜਿਹੜੇ ਸਾਡੇ ਦੋਸਤ ਕੀਟਾਣੂ ਹੁੰਦੇ ਆ ਘੱਟ ਜਾਂਦੇ ਕਈ ਵਾਰੀ। ਉਹਨਾਂ ਕੀਟਾਣੂਆਂ ਨੂੰ ਪੂਰਾ ਕਰਨ ਵਾਸਤੇ ਉਹ ਗਾਂਜੀ ਦਾ ਹੀ ਇਸਤੇਮਾਲ ਜਿਹੜਾ ਉਹ ਬਹੁਤ ਵਧੀਆ ਹੈ। ਗੰਭੀਰ ਬਿਮਾਰੀਆਂ ਵਾਲੇ ਤੈਨੂੰ ਲਗਾਤਾਰ ਕਈ ਦਿਨ ਖਾ ਸਕਦੇ ਆ, ਲੇਕਿਨ ਜੇ ਗੰਭੀਰ ਬਿਮਾਰੀ ਨਹੀਂ ਹੈ ਤਾਂ ਜੇ ਤੁਸੀਂ ਹਫ਼ਤੇ 'ਚ ਇੱਕ ਅੱਧਾ ਦਿਨ ਵੀ ਖਾ ਲਓਗੇ ਤਾਂ ਤੁਹਾਡੀ ਜਿਹੜੇ ਕੀਟਾਣੂ ਨੇ, ਦੋਸਤ ਕੀਟਾਣੂ ਨੇ, ਅੰਤੜੀਆਂ ਦੇ ਪੂਰੇ ਰਹਿਣਗੇ। ਤਾਂ ਇਸ ਤਰ੍ਹਾਂ ਆਪਾਂ ਇਹਨਾਂ ਅਨਾਜਾਂ ਦੀ ਇਸਤੇਮਾਲ ਕਰਾਂਗੇ।